السلام علیکم ورحمۃ اللہ جی دوستوں کی حال چال امید کرنے سب ٹھیک ٹھاک ہوں گے اللہ تعالیٰ سب نے اپنے حفظ و ایمان چ رکھے تے بڑے ساڑے پیارے دوست نے ملک تنویر صاحب انہوں نے شو کرنا آئے سا تے کبوتر بڑے پسند آئے نے فیروزپوری نا بڑے ہٹ کے کبوتر نے عام روٹین چ نظر نہیں آتے تے دوست بڑا پسند بھی کرتے ہیں اکثر فیروزپوری کبوتر کا ذکر ہوتا رہتا ہے تو میں دوست نے تھوڑا لائیو شو کرائیے امید ہے تمہیں پسند بھی آنگے بڑا مزہ بھی آئے گا دیکھ کے تے باقی جڑے نال دوست ہیں انہوں کا بھی تعارف کرانے ہیں جی استاد شہباز صاحب جی بھائی نے وڈے استاد عرفان مانا جنیا والے وعلیکم السلام جی شگرد نے میرے اسد شاہ صاحب السلام علیکم علی بھائی جی علی گوہر صاحب ندیم بھائی جی ندیم جٹ صاحب نے ہاں جی ندیم جٹ صاحب وہ کہنا نہیں ساتھ آتے جی ملک تنویر صاحب نے وعلیکم السلام و رحمۃ اللہ دو دوست انہوں کو بڑے زبردست کبوتر نے فیروزپوری اور کافی پرانے انہوں نے سنبھالے نے کٹ نظر آتے ہیں کبوتر اور اوریجنل فیروزپوری کبوتر نے انہوں نے مادی دکھائی ہے دیکھ کے یقین کرو مزہ آ گیا اور امید ہے تمہیں بڑا پسند آن گیا کبوتر اور شوکر آن پہلے ماں ہی دکھاؤ جی وہ تو اسٹارٹ کرو بڑی انٹیک کبوتری ہے جی لاجواب اصل جنا دل یہی ہوں کہ یار کوئی انٹیک چیز ہوئے ہٹ کے چیز ہوئے عام جڑے باقی کبوتر نے باقی سیال کوٹی ہو گئی یا کسوری ہو گئی یا ٹیڈی ہو گیا عام روٹین چ کافی تعداد سے دیکھتے رہنے ہیں لیکن یہ جڑے کبوتر نے نا فیروزپوری میں خود فیروزپوری کبوتر بڑا لائک کرنا لیکن اچھے نظر کٹ آتے ہیں بہت کٹ نظر آتے ہیں تو جی علی بھائی کی تھوڑی تک زحمت دینا لو جی یہ وڈی مادی جی یہ چھ بیٹے دکھائے نے انہوں نے بڑے شاندار ہے دیکھو کیسی دم میری جی دیکھو نا شاندار دم دی مالک ہے اور جڑے اسی پوائنٹ پسند کرنے ہیں نا دیکھو تیلی پر کیسا ہے بہت اوڈ کلاس پر دی مالک ہے تیلی ادھر تھوڑا جہا کلوز کرو اس مادی دی دی نسل بھی انہوں کو کافی اور واقعی ہی نسل بنانے والی کبوتری ہے یہ تو چھ بیٹے دکھائے ہیں کو بیٹیاں کا رزلٹ بھی بڑا شاندار ہے تو یہ دیکھو نا گرے اکھ ہونے کے نال نال اکھ سے چمک بہت زیادہ ہے چمک دا یعنی شو ہوتا ہے کہ بہت ریشم اور ملائم ہے کیونکہ آپ پوائنٹ دوستوں ایسے ہی ہائی لائٹ کرن دے ہیں کہ جڑے دوست خالی اکھ دیکھ رہے ہیں نا انہوں نے وہ بدن کا اندازہ ہو جاتا ہے جس کبوتر کی اکھ چمک ہوئے گی شائننگ ہوئے گی روشن اکھ ہوئے گی سمجھ لو کہ وہ کلر بے شک جہاں مرضی ہوئے اکھ کا جی روشن اکھ ہوئے گی نا چمکدار وہ 100% ملائم کبوتر کی علامت ہوتی بریڈر کبوتر ہوں نسل در نسل چلنا رہتا ہے یہ کلر بھی بڑا شاندار والی بیٹھی یہ کلر بھی مارو بڑی انٹیک کبوتری ہے جی دل خوش کرتا اس کبوتری نے اور بڑی زبردست یہ کشتی ہڈی ہے لاجواب ہڈی یہ دیکھ کے مزہ آ گیا اور ریشم ملائم ہے بالکل کتنے ہاتھ نہیں رکھ رہا ہڈی جی ریشم پشم پھڑ لی ہے کچھ کبوتروں کے پنڈے ایسے ہوں نے یعنی میں پنجابی کا لفظ استعمال کر رہا ہوں کچھ کبوتروں کے پنڈے ایسے ہوں جس طرح تیل ملیا ہے بڑے اچھے بریڈر کبوتر کی علامت ہوں یہ مادی بھی ایسے طرح ہی ہے اگر تم فیل کرو نا اچھے اس طرح ہوتا جی باڈی کے اتنے تیل ملیا ہے یہ بیٹا جی نر جڑا یہاں کول ایکسپائر ہو گیا یہاں کا باپ یہ مادی موجود ہے تو مادی تو بہت شاندار ہے نر اسی نہیں دیکھ سکتے یہ پٹھا بڑا پسند آیا سی یہ دو پر کٹے سے میں کہ جی ابھی اگو بریڈ چلان والا یہ دسواں پر بڑا شاندار ہے دیکھو نا تیلی پر بہت لاجواب ہے دم بھی بہت ودیا ہے میرا خیال ہے کہ پچھلے کافی عرصے سے نا ایڈے اچھے فیروزپوری کبوتر کتنے نظر نہیں آئے میرے دوست نے وڈے بھائی نے میاں ندیم وکیل لے انہوں کو لے کے گئی کرلا بریڈ وہ بھی بڑے اچھے نے فیروزپوری اس تو بعد کبوتر جڑے نا فیروزپوری بہت لاجواب نے یہ دیکھو نا پٹھا بڑا شاندار بڑا ہی عقل مند ہے یہ اکھ کی موومنٹ تھی چیک کر رہے ہو گے اور شائن والی اکھ یہ بھی یہ بریڈ بنا والا یعنی یہ ماں نالوں بھی اچھا نکلیا ہے بہت خرا کبوتر ہے دیکھو یہ پنجا شاندار پنجے دم اکثر نا موسٹلی جڑے فیروزپوری کبوتر یا بانکے نظر آتے ہیں نا انہوں نے پوائنٹ خراب ہو گئے ہیں مثلاً کہ دما بہت بھاری نے انہوں نے دم کدے بڑے بھارے نے گنڈا دما دیا بہت وزنی نے انہوں دیا بالکل تیلیاں تولیاں پا رہی ہیں پر بڑے چڑائی والے چلے گئے ہیں بالکل پھر مزیدار مزہ نہیں آتا ہوں دیکھو انہیں باڈی ایسی ہے شاید دوستان نظر بھی آ رہی ہوئے بالکل ہاتھ چاہیے نشہ آ گیا
ਲਫ਼ਜ਼ ਗਲਤ ਇਸਤੇਮਾਲ ਕਰਦਾ ਮਜ਼ਾ ਆ ਗਿਆ ਯਾਰਕਾ ਨਾ ਬਹੁਤ ਸ਼ਾਨਦਾਰ ਗੋਤਰ ਨੇ ਜੀ ਇਹ ਬੜੇ ਇਹਨਾਂ ਨੇ ਸੰਭਾਲੇ ਨੇ ਜੀ ਔਰ ਕਾਫੀ ਪੁਰਾਣੇ ਇਹਨਾਂ ਕੋਲ ਮੌਜੂਦ ਨੇ ਅਤੇ ਦੇਖੋ ਬਗਲ ਵੀ ਬੜੀ ਜ਼ਬਰਦਸਤ ਹੈ ਇਸ ਗੋਤਰ ਦੀ ਜਿਹੜੇ ਮੈਂ ਪੁਰਾਣੇ ਫਿਰੋਜ਼ਪੁਰ ਦੀ ਦੇਖੇ ਨਾ ਅੱਜ ਤੋਂ 30 ਸਾਲ ਪਹਿਲੇ ਉਹ ਤਕਰੀਬਨ ਇਹੋ ਹੀ ਕਲਰ ਸਨ ਆ ਦੇਖੋ ਨਾ ਦੋਵੇਂ ਜੀ ਕੈਸੀਆਂ ਅੱਖਾਂ ਨੇ ਉਹਨਾਂ ਦੀਆਂ ਔਰ ਐਸੇ ਕਬੂਤਰ ਨੇ ਜਿਹਨਾਂ ਕਬੂਤਰਾਂ ਹੀ ਪੈਣਗੇ ਉਹਨਾਂ ਨੂੰ ਸਵਾਰ ਦੇਣਗੇ ਕਿਸੇ ਕਬੂਤਰ ਦੇ ਮੁਤਾਜ ਨਹੀਂ ਹੈਗੇ ਇਹਨਾਂ ਕਬੂਤਰਾਂ ਨੂੰ ਯਾਨੀ ਫਿਰੋਜ਼ਪੁਰੀ ਕਬੂਤਰ ਮੈਂ ਦੇਖੋ ਜੀ ਸਾਰੀਆਂ ਨਸਲਾਂ ਹੀ ਅੱਛੀਆਂ ਅਸੀਂ ਨਸਲਾਂ ਦੀ ਤਾਂ ਕਬੂਤਰਬਾਜ਼ੀ ਕਰਦੇ ਨਹੀਂ ਅਸੀਂ ਕਰਦੇ ਹਾਂ ਪੁਆਇੰਟਾਂ ਦੀ ਕਬੂਤਰਬਾਜ਼ੀ ਲੇਕਿਨ ਮੇਰੀ ਇੱਕ ਆਪਣੀ ਸੋਚ ਹੈ ਨਸਲ ਵਾਈਜ਼ ਨਾ ਮੈਂ ਪਹਿਲਾ ਨੰਬਰ ਫਿਰੋਜ਼ਪੁਰੀ ਕਬੂਤਰਾਂ ਦੇਣਾ ਯਾਦੇ ਸਰ ਕੀ ਬਾਤ ਹੈ ਇਹ ਕਬੂਤਰ ਜਿੱਥੇ ਪੈਂਦੇ ਨੇ ਨਾ ਇੱਕ ਤਾਂ ਵਾਪਸੀਆਂ ਬੜੀਆਂ ਵਧਾ ਦਿੰਦੇ ਨੇ ਉੱਤੋਂ ਇਹਨਾਂ ਦਾ ਨਾ ਇਹ ਦੇਖੋ ਇਹਦੇ ਪੰਜੇ ਕੈਸੇ ਲਾਜਵਾਬ ਨੇ ਖੁਸ਼ਕ ਔਰ ਬੜੇ ਮਜ਼ਬੂਤ ਪੰਜੇ ਦਾ ਮਾਲਕ ਹੈ ਅੱਗੋਂ ਅੱਖ ਵੀ ਜੋੜ ਵੀ ਦੁੰਮ ਵੀ ਲਾਜਵਾਬ ਪੂਰੇ ਪੁਆਇੰਟਾਂ ਦਾ ਕਬੂਤਰ ਹੈ ਇਹਨਾਂ ਦੇ ਭਾਈ ਸਾਰੇ ਪਹਿਲੇ ਦਿਖਾਓ ਇਹ ਮਾਦੀ ਹੈਗੀ ਇਹਨੂੰ ਅੱਛਾ ਅੱਛਾ ਇਹ ਨਾਲ ਦਿਖਾਓ ਕੀ ਬਾਤ ਇਹ ਵੀ ਭਰਾ ਆ ਗਿਆ ਇਹਨਾਂ ਦਾ ਇਹ ਦੇਖਣਾ ਦੋਵੇਂ ਦੀ ਵੀ ਅੱਛਾ ਕੋਈ ਵੀ ਜਿਹੜਾ ਇਹਨਾਂ ਦੇ ਨਾ ਭਰਾਵਾਂ 'ਚੋਂ ਕੋਈ ਵੀ ਕੈਂਡੇ ਤੋਂ ਓੜ ਨਹੀਂ ਹੈਗਾ ਦੁੰਮ ਖਰਾਬ ਨਹੀਂ ਹੈਗੀ ਪਰ ਖਰਾਬ ਨਹੀਂ ਹੈ ਕੈਸੀ ਤਿੱਲੀ ਹੈ ਹਾਲੇ ਦਸਵਾਂ ਪਰ ਇਹਨੇ ਝਾੜਿਆ ਹੈ ਲਾਜਵਾਬ ਦੇਖੋ ਸਟੇਟ ਪਰ ਆ ਗਏ ਨੇ ਉਹੀ ਮਕਸਦ ਹੈਗਾ ਕੋਈ ਵੀ ਨਸਲ ਹੈ ਕੋਈ ਵੀ ਰੰਗ ਰੂਪ ਹੈ ਜਿਹੜਾ ਅੱਛੀ ਕੁਆਲਿਟੀ ਤੋਂ ਅੱਛੀ ਕੁਆਲਿਟੀ ਦਾ ਜੀ ਬੜੇ ਅੱਛੇ ਪੁਆਇੰਟ ਨੇ ਇਹਨਾਂ ਕਬੂਤਰਾਂ ਨੇ ਇਸ ਨਸਲ ਦੇ ਵਿੱਚ ਹੋਣ ਦੇ ਬਾਵਜੂਦ ਹੈ ਦੇਖੋ ਕੈਸੀ ਰੋਸ਼ਨ ਅੱਖ ਹੈ ਅੱਖਾਂ ਦੀ ਮੂਵਮੈਂਟ ਕੈਸੀ ਜ਼ਬਰਦਸਤ ਬੜੇ ਅਕਲਮੰਦ ਕਬੂਤਰ ਨੇ ਇਹਨਾਂ ਦਾ ਪੰਜਾ ਲਓ ਜੀ ਨਾ ਇਹ ਵੀ ਭਰਾ ਇਹਨਾਂ ਦਾ ਹਾਂ ਜੀ ਇੱਕ ਭਰਾ ਆ ਗਿਆ ਦੇਖੋ ਦੁੰਮ ਵੀ ਇਹਦੀ ਵੀ ਬੜੀ ਸ਼ਾਨਦਾਰ ਹੈ ਅੱਖਾਂ ਦੀ ਮੂਵਮੈਂਟ ਬੜੀ ਜ਼ਬਰਦਸਤ ਇਹਨਾਂ ਦੀ ਐਡੇ ਜ਼ਹੀਨ ਅਕਲਮੰਦ ਕਬੂਤਰ ਨੇ ਯਾਨੀ ਹੁਣ ਮੈਂ ਇੱਕ ਪੰਜਾਬੀ ਦੀ ਇੱਕ ਅਸੀਂ ਮਿਸਾਲ ਦਿੰਦੇ ਹਾਂ ਕਿ ਇਹਨਾਂ ਕਬੂਤਰਾਂ ਅਸੀਂ ਜਾਣਾ ਗਾਲ ਨਹੀਂ ਮੰਨਣ ਦੇ ਅਤੇ ਜ਼ਾਇਆ ਹੋਣ ਵਾਲੇ ਨਹੀਂ ਹੈਗੇ ਇੱਕ ਭਰਾ ਆ ਗਿਆ ਜੀ ਇਹਦਾ ਦੇਖੋ ਕੈਸਾ ਦਰਾਸ ਹੁੰਦਾ ਲੈਂਥ ਹੀ ਬੜੀ ਜ਼ਬਰਦਸਤ ਪਰ ਜੀ ਬੜੇ ਅੱਛੇ ਇਹਨਾਂ ਨੇ ਸੰਭਾਲੇ ਇਹਨੇ ਔਰ ਅਸੀਂ ਦੁਆ ਕਰਦੇ ਹਾਂ ਮਜ਼ੀਦ ਅੱਲਾ ਜੀ ਬਰਕਤ ਪਾਏ ਹੋਰ ਵਧਾਓ ਇੱਕ ਖੁੱਡਾ ਹੀ ਇਹਨਾਂ ਦਾ ਹੋਣਾ ਚਾਹੀਦਾ ਸਪੈਸ਼ਲ ਇਹ ਬੜੇ ਸ਼ਾਨਦਾਰ ਕਬੂਤਰ ਨੇ ਤੁਹਾਡੇ ਕੋਲ ਮਾਦੀਆਂ ਦੀ ਤੁਹਾਡੇ ਕੋਲ ਥੋੜ੍ਹੀ ਜਿਹੀ ਸ਼ਾਰਟੇਜ ਹੈਗੀ ਫਿਰੋਜ਼ਪੁਰੀ ਮਾਦੀਆਂ ਦੀ ਅਤੇ ਇਹਨਾਂ ਦੇ ਕੋਈ ਅੱਛੀਆਂ ਮਾਦੀਆਂ ਟੈਡੀ ਜਾਂ ਫਿਰੋਜ਼ਪੁਰੀ ਜਾਂ ਜੋਨਸਰੀਆਂ ਜਿਹੜੀਆਂ ਤੁਹਾਡੇ ਕੋਲ ਅਵੇਲੇਬਲ ਹੋਣ ਲਾ ਕੇ ਤਾਂ ਬੜੇ ਅੱਛੇ ਇਨਸ਼ਾਅੱਲਾ ਹੋ ਜਾਣਗੇ ਸੁਪਰ ਅੱਛਾ ਇੱਕ ਵੀ ਭਰਾ ਖਰਾਬ ਨਹੀਂ ਨਿਕਲਿਆ ਸਾਰੀ ਰੇਂਜ ਰੇਸ਼ਮ ਔਰ ਵਧੀਆ ਨਿਕਲੇ ਨੇ ਦੇਖਣਾ ਕੁੰਦਿਆਂ ਦੀ ਤਿਲੀ ਪਰ ਕੈਸੇ ਸਟੇਟ ਆ ਰਹੇ ਨੇ ਇਹਨਾਂ ਦੇ ਕਿਉਂਕਿ ਮਿਹਨਤ ਨਜ਼ਰ ਆਉਂਦੀ ਅਗਰ ਕੋਈ ਬੰਦੇ ਨੇ ਅੱਛੇ ਕਬੂਤਰਾਂ ਨੇ ਮਿਹਨਤ ਕੀਤੀ ਹੋਈ ਹੈ ਸੰਭਾਲੇ ਹੋਣ ਨਾ ਤਾਂ ਨਜ਼ਰ ਆਉਂਦੀ ਇਹ ਵੀ ਬੜਾ ਸਹੀ ਅੱਛਾ ਇਹਨਾਂ ਦੀ ਦੇਖੋ ਨਾ ਅੱਖਾਂ ਹੈ ਤਾਂ ਗ੍ਰੇ ਨੇ ਲੇਕਿਨ ਰੋਸ਼ਨ ਅੱਖਾਂ ਨੇ ਚਮਕ ਇਹਦੇ ਚਮਕਦਾਰ ਅੱਖਾਂ ਨੇ ਔਰ ਮੂਵਮੈਂਟ ਬੜੀ ਨਜ਼ਰ ਆ ਰਿਹਾ ਹਾਂ ਬਿਲਕੁਲ ਦੇਖੋ ਦੇ ਬਹੁਤ ਵਧੀਆ ਦੇਖੋ ਨਾ ਲਓ ਜੀ ਮਾਦੀ ਦਿਖਾਓ ਜੀ ਲਓ ਜੀ ਭੈਣ ਆ ਗਈ ਇਹਨਾਂ ਦੀ ਬਹੁਤ ਸ਼ਾਨਦਾਰ ਦੋਵੇਂ ਇਹ ਪਰ ਜੀ ਇਹਨਾਂ ਦੇ ਬਹੁਤ ਵਧੀਆ ਲੈਂਥਾਂ ਨੇ ਦੋਵਾਂ ਦੇਖੋ ਨਾ ਕੈਸੀਆਂ ਜਿਵੇਂ ਧਾਜੀਆਂ ਨਾਲ ਬੰਨੀਆਂ ਇਹ ਸੇਮ ਬਾਬ ਹੀ ਹੈ ਬਾਬ ਦਾ ਫਰਕ ਇਹਨਾਂ ਦੀ ਹਾਂ ਇਹ ਥੋੜ੍ਹਾ ਜਿਹਾ ਡਿਫਰੈਂਟ ਆ ਗਈ ਅੱਖ ਇਹਨਾਂ ਦੀ ਇਹ ਬਾਪ ਦਾ ਫਰਕ ਆ ਗਿਆ ਇਹ ਕਿਹੜਾ ਟੈਡੀ ਲਾਇਆ ਸੀ ਨਾਲ ਇਹਦਾ ਬਾਪ ਟੈਡੀ ਸੀ ਮਾਦੀ ਵੱਡੀ ਦਿਖਾਈ ਜਿਹੜੀ
ਉਹਨਾਂ ਨਾਲ ਟੈਡੀ ਨਰ ਲੱਗ ਕੇ ਤੇ ਥੋੜ੍ਹਾ ਜਿਹਾ ਚੇਂਜਿੰਗ ਆ ਗਈ ਹੈ ਬਿਲਕੁਲ ਹੈ ਜੀ ਲੇਕਿਨ ਪੁਆਇੰਟਸ ਹੋ ਰਹੇ ਨੇ ਦਿਖਾਓ ਜੀ ਸ਼ਾਇਦ ਉਹ ਆ ਦੇਖੋ ਇਹ ਉਹ ਸਕੀ ਤਾਂ ਅੱਛਾ ਇਹ ਉਹਨਾਂ ਦੀ ਸਕੀ ਹੈ ਹਾਂਜੀ ਇਹ ਪਹਿਲੇ 6 ਭਰਾ ਹੋਏ ਅੱਛਾ ਇਹ ਜਿਹੜੇ ਪਹਿਲੇ 6 ਦਿਖਾਣੇ ਉਹਨਾਂ ਦੀ ਸਕੀ ਉਹ ਜਿਹੜੀ ਦੂਸਰੀ ਸੀ ਮਾਨ ਲੋ ਸਕੀ ਸੀ ਲੇਕਿਨ ਬਾਪ ਦਾ ਫਰਕ ਸੀ ਇਹ ਵੀ ਬਹੁਤ ਵਧੀਆ ਇਹ ਦੋਵੇਂ ਜੀ ਜੀ ਇਹਨਾਂ ਦੀ ਲਾਲ ਸ਼ੇਡ ਮਾਰਦੇ ਨੇ ਹਾਂਜੀ ਮਾਰਦੇ ਨੇ ਬਿਲਕੁਲ ਮਾਰਦੇ ਨੇ ਲੇਕਿਨ ਜਿਹੜੇ ਅਸਲ ਫਿਰੋਜ਼ਪੁਰੀ ਗੁੱਦੇ ਉਹਨਾਂ ਦੀ ਅੱਖਾਂ ਆਈ ਨੇ ਜ਼ਿਆਦਾ ਕਾਲੀਆਂ ਨਹੀਂ ਹੁੰਦੀਆਂ ਸੁਣੇ ਜਿਵੇਂ ਪੁਰਾਣੇ ਦੇ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਜਿਹੜਾ ਤੁਸੀਂ ਨਗੀਨੇ ਜੜੇ ਨੇ ਉਹਦੀ ਅੱਖਾਂ ਦੇ ਵਿੱਚ ਲਓ ਜੀ ਐਵੇਂ ਨਹੀਂ ਪਾ ਮਾਂ ਦੇ ਮਾਂ ਇੱਕੋ ਹੀ ਪਿਓ ਆ ਵੀ ਦੂਜੇ ਵੀ ਭੈਣ ਆ ਗਈ ਜੀ ਕਿਸਾ ਪਛਾਣਦਾਰ ਪਰ ਇਹ ਵੀ ਅੱਗੇ ਬੜੀ ਪਸੰਦ ਆਈ ਇਹਦੇ ਦੋ ਪਰ ਕੱਟੇ ਸੀ ਇਹਦਾ ਵੀ ਨਾ ਬਾਪ ਕੋਈ ਟੈਡੀ ਲਾਇਆ ਸੀ ਇਹਦੀ ਮਾਂ ਟੈਡੀ ਸੀ ਬਾਪ ਹੋਈ ਅੱਛਾ ਇਹ ਬਾਪ ਵੱਲੋਂ ਸੱਕੀ ਹੈ ਮਾਂ ਦਾ ਫਰਕ ਹੈ ਮਾਂ ਟੈਡੀ ਸੀ ਇਹਦੀ ਵੀ ਇਹਦੀ ਮਾਂ ਵੀ ਟੈਡੀ ਸੀ ਪੂਰੀ ਟੈਡੀ ਬਣ ਗਈ ਹੈ ਇਹਦੀ ਅੱਖਾਂ ਚੇਂਜ ਆ ਗਈਆਂ ਆਮ ਰੂਟੀਨ 'ਚ ਵੈਸੇ ਅਸੀਂ ਦੇਖੀ ਹੈ ਨਾ ਅਤੇ ਅਸੀਂ ਇਹਨੂੰ ਟੈਡੀ ਹੀ ਕਹਾਂਗੇ ਲੇਕਿਨ ਬੜੀ ਸੁਪਰ ਹੈ ਬਹੁਤ ਖੂਬਸੂਰਤ ਰਹੀ ਹੈ ਲਾਜਵਾਬ ਅਸਲ ਨਾ ਜਿਹੜਾ ਬੰਦਾ ਕਬੂਤਰ ਪਰਵਰ ਨਾ ਜਿਹਨੂੰ ਸ਼ੌਕ ਹੈ ਕਬੂਤਰਬਾਜ਼ੀ ਦਾ ਉਹਦੇ ਅੱਛੇ ਅੱਛਾ ਬਹੁਤ ਵਧੀਆ ਕਬੂਤਰ ਹੈ ਵੀ ਇਹ ਵੱਡਾ ਕਬੂਤਰ ਹੈ ਲਾਲ ਅੱਖਾਂ ਦਾ ਕਬੂਤਰ ਹੈ ਦੁਮ ਵੀ ਇਹਦੀ ਬੜੀ ਅੱਛੀ ਹੈ ਇਹਨਾਂ ਨੇ ਬੜੇ ਅੱਛੇ ਸੰਭਾਲੇ ਨੇ ਮੈਂ ਅੱਗੇ ਇਹਨਾਂ ਨੂੰ ਕਹਿ ਰਿਹਾ ਕਿ ਅਕਸਰ ਜਾਈਦਾ ਨਾ ਕਬੂਤਰ ਦੋਸਤਾਂ ਨੇ ਦੇਖੀ ਇਹਨਾਂ ਨੇ ਅਤੇ ਗਿਣਤੀ ਚੁਣਤੀ ਦੇ ਪਸੰਦ ਆਉਂਦੇ ਨੇ ਕੋਈ 2-4-5 ਪੀਸ ਤੁਹਾਡੇ ਕੋਲ ਕਾਫੀ ਕਬੂਤਰ ਹਾਂਜੀ ਕਾਫੀ ਕਬੂਤਰ ਪਸੰਦ ਆਏ ਨੇ ਬੜਾ ਅੱਛਾ ਕਬੂਤਰ ਨਸਲਾਂ ਬਣਾਉਣ ਵਾਲਾ ਕਬੂਤਰ ਹੈ ਵੀ ਇਹ ਵਾਲਾ ਇਹ ਬੇਟਾ ਉਹਦਾ ਇਹ ਉਹਦਾ ਬੇਟਾ ਜੀ ਐਸੇ ਕਬੂਤਰ ਦਾ ਬੇਟਾ ਵੀ ਬੜਾ ਅੱਛਾ ਨਿਕਲਿਆ ਅੱਛਾ ਜੀ ਉਹੀ ਪਰ ਆ ਗਏ ਜੀ ਹਾਲਾਂਕਿ ਇਹਦੇ ਬੇਟੇ ਦੇ 3 ਪਰ ਕੱਟੇ ਨੇ ਮੈਂ ਕਿਹਾ ਵੀ ਨਸਲ ਬਣਾਉਣ ਦੇ ਕੰਮ ਆਏਗਾ ਤੁਹਾਡੇ ਕੋਲ ਬੇਟਾ ਵੀ ਬੜਾ ਸ਼ਾਨਦਾਰ ਨਿਕਲਿਆ ਦੋਵੇਂ ਵੀ ਬਹੁਤ ਵਧੀਆ ਲਾਜਵਾਬ ਬਹੁਤ ਵਧੀਆ ਕਬੂਤਰ ਨਹੀਂ ਮਾਸ਼ਾਅੱਲਾ ਨਾ ਕੋਈ ਇੱਕ ਤਾਦਾਦ 'ਚ 6 ਕਬੂਤਰ ਨੇ ਕਸੂਰੀ ਵੀ ਫਿਰੋਜ਼ਪੁਰੀ ਵੀ ਅਤੇ ਮਜ਼ਾ ਆਉਂਦਾ ਅੱਛੇ ਕਬੂਤਰ ਦੇਖ ਕੇ ਜਿਹੜਾ ਬੰਦਾ ਕਬੂਤਰ ਸ਼ੌਕੀਨ ਹੈ ਉਹਦਾ ਸਿਰਫ ਠਰਕ ਪੂਰਾ ਹੋ ਜਾਂਦਾ ਸ਼ੌਕ ਪੂਰਾ ਹੋ ਜਾਂਦਾ ਅੱਛੇ ਕਬੂਤਰ ਦੇਖ ਕੇ ਹੋਰ ਅੱਛੇ ਕਬੂਤਰ ਕੋਲੋਂ ਬੰਦਾ ਬੜਾ ਕੁਛ ਸਿੱਖਦਾ ਦੇਖੋ ਨਾ ਕੈਸੀ ਸ਼ਾਨਦਾਰ ਅੱਖਾਂ ਨੇ ਇਹ ਸਿਲੈਕਟਿਡ ਕਬੂਤਰ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਨਾ ਇਹਨਾਂ ਦੇ ਵਿੱਚ ਕੋਈ ਵੀ 19-20 ਵਾਲਾ ਕਬੂਤਰ ਨਹੀਂ ਹੈਗਾ ਬਲਕਿ ਇਹ ਕਬੂਤਰ ਜਿਹਨਾਂ ਤੋਂ ਅੱਗੇ ਨਸਲਾਂ ਚੱਲਣੀਆਂ ਨਸਲ ਬਣਾਉਣ ਵਾਲੇ ਨੇ ਇਹ ਵੀ ਕਿਹਨਾਂ ਨੇ ਘਰ ਦਾ ਪੁੱਠਾ ਦਿਖਾਇਆ ਸੀ ਬੜਾ ਪਸੰਦ ਆਇਆ ਜਿਹਨੇ ਹਲਕਾ ਜਿਹਾ ਤਿਲ ਜਿਹਾ ਬਣਿਆ ਇਹਦੀ ਅੱਖ ਦੇ ਵਿੱਚ ਨਾ ਦਿਖਾਉਂਦੇ ਹਾਂ ਉਦੋਂ ਨੂਰ ਇਹਦਾ ਹਲਕਾ ਜਿਹਾ ਫੁੱਟਿਆ ਹੋਇਆ ਨਿਸ਼ਾਨ ਜਿਹਾ ਆਇਆ ਬੜਾ ਅਕਲਮੰਦ ਕਬੂਤਰ ਹੈ ਪਰ ਨੇ ਬਹੁਤ ਲਾਜਵਾਬ ਬਹੁਤ ਵਧੀਆ ਅੱਛਾ ਇੱਕ ਤਾਂ ਦਾਜ ਮਾਸ਼ਾਅੱਲਾ ਇਹ ਇਹਦੇ ਸ਼ਹਿਜ਼ਾਦਾ ਆ ਗਿਆ ਜੇ ਹੀਰੋ ਕਬੂਤਰ ਆ ਗਿਆ ਇਹ ਪੁੱਠੀ ਦਾ ਬਾਪ ਤਾਂ ਨਹੀਂ ਜਿਹੜੀ ਬੜੀ ਪਸੰਦ ਆਈ ਕਿਆ ਬਾਤ ਇੱਕ ਪੁੱਠੀ ਬੜੀ ਪਸੰਦ ਆਈ ਹੈ ਜੀ ਇਹਦੀ ਧੀ ਹੈ ਸਕੂਤਰ ਦੀ ਨੰਬਰ 1 ਕਬੂਤਰੀ ਇਹਨਾਂ ਦੇ ਖੁੱਡੇ ਦੀ ਮੇਰਾ ਖਿਆਲ ਹੈ ਕਿ ਪਹਿਲਾ ਨੰਬਰ ਉਹ ਸਕੂਤਰੀ ਦਾ ਆਉਂਦਾ ਇਹਨਾਂ ਦੇ ਵੈਸੇ ਕਬੂਤਰ ਦੀ ਧੀ ਹੈ ਕਬੂਤਰ ਵੀ ਬੜਾ ਹੀਰੋ ਹੈ ਯਾਨੀ ਇਕੱਲਾ ਕਬੂਤਰ ਹੀ ਕਾਫੀ ਹੁੰਦਾ ਸ਼ੌਕ ਆਸੇ ਇਹੋ ਜਿਹਾ ਐਸਾ ਕਬੂਤਰ ਹੈ ਅਤੇ ਧੀ ਇਹਦੀ ਦੇਖ ਕੇ ਤਾਂ ਦਿਲ ਰਾਜ਼ੀ ਹੋ ਗਿਆ ਉਹਦਾ ਸ਼ੌਕ ਰਹਿੰਦੇ ਆ ਧੀ ਇਹ ਬਹੁਤ ਵਧੀਆ ਕਬੂਤਰੀ ਹੈ ਜੀ ਇਸ ਤਰ੍ਹਾਂ ਜਿਵੇਂ ਤੁਸੀਂ 7 ਰੱਬੜੀ ਗੇਂਦ ਫੜਦੇ ਹੋ ਬਹੁਤ ਮੁਲਾਇਮ ਬਿਲਕੁਲ ਗੋਲ ਹੱਡੀ ਇਹਦੇ 3 ਪਰ ਕੱਢੇ ਬਲਕਿ 4 ਪਰ ਸਾਦ ਨੇ ਕੱਢ ਦੇਣਗੇ ਜੀ ਬੜੀ ਸਪੈਸ਼ਲ ਆਈ ਹੈ ਅੱਛਾ ਅਸਲ 'ਚ ਨਾ ਅੱਛੇ ਅੱਛੇ ਤੋਂ ਅੱਛੇ ਕਬੂਤਰ ਦੇਖ ਕੇ ਬੰਦੇ ਦਾ ਨੌਲੇਜ ਵੱਧਦਾ
ਬੰਦੇ ਨੂੰ ਆਈਡੀਆ ਹੁੰਦਾ ਕਿ ਤੋਂ ਅੱਛੇ ਨਜ਼ਰਾਂ ਬੰਦਾ ਪਰਿੰਦਾ ਕਲੈਕਟ ਕਰ ਲੈਂਦਾ ਤੇ ਬੜੀ ਲਾਜਵਾਬ ਮਾਦੀ ਬਦਨ ਇਹਦੇ ਜੈਸਾ ਕਿਸੇ ਕਬੂਤਰ ਦਾ ਨਹੀਂ ਯਾਨੀ ਅਗਰ ਜਿੰਨੇ ਸੀ ਪਰਿੰਦੇ ਦੇਖੇ ਨੇ ਅਗਰ ਪਹਿਲੇ ਨੰਬਰ ਤੇ ਕਹੀਏ ਤਾਂ ਇਸ ਮਾਦੀ ਦਾ ਬਦਨ ਆਉਂਦਾ ਇਹ ਸਾਨੂੰ ਅੱਲਾ ਨੇ ਬਦਨ ਲਾਇਆ ਚੰਗੀਆਂ ਚੋਂ ਚੰਗੀ ਸਾਰੀ ਚੰਗੀਆਂ ਚੋਂ ਬਹੁਤ ਚੰਗੀ ਯਾਨੀ ਮਾਂ ਬਾਪ ਨੂੰ ਵੀ ਅਗਰ ਨੰਬਰ ਲਈ ਤੇ ਮਾਂ ਬਾਪ ਨੂੰ ਵੀ ਪਿੱਛੇ ਕੱਢਦੀ ਐਸੀ ਕਬੂਤਰੀ ਹੈ ਸੁਪਰ ਕਲਾਸ ਇਹ ਭੈਣ ਜੀ ਜਿਹੜੇ ਪਹਿਲੇ ਲਾਲ ਅੱਖਾਂ ਦੇ ਅੱਛਾ ਅੱਛਾ ਇਹ ਉਹਨਾਂ ਦੀ ਭੈਣ ਦਾ ਜਿਹੜੇ ਪਹਿਲੇ ਲਾਲ ਅੱਖਾਂ ਨੇ ਦਿਖਾ ਇਹ ਵੀ ਬਹੁਤ ਵਧੀਆ ਵੈਰੀ ਗੁੱਡ ਉਹ ਠਹਿਰ ਜਾ ਸ਼ੁਭਾ ਵੀ ਝਾੜੇ ਪੈਣ ਅਸਲ ਜਿਹਨਾਂ ਕਬੂਤਰ ਦਾ ਬਰਸਾਤ ਦਾ ਮੌਸਮ ਹੈ ਦੋਵੇਂ ਦੀ ਵੀ ਬਹੁਤ ਵਧੀਆ ਚਲੋ ਭਾਈ ਇੱਕ ਦੋ ਪਰਿੰਦੇ ਦਿਖਾ ਦਿਓ ਇਹ ਮਾਦੀ ਹੈਗੀ ਨਾ ਬੜੀ ਮਾਦੀ ਹੈਗੀ ਪਸੰਦ ਆਈ ਸੀ ਬੜੀ ਸ਼ਾਨਦਾਰ ਹਾਂਜੀ ਹਾਂਜੀ ਅਸਲ ਨਾ ਮੈਂ ਮਲਕ ਤਨਵੀਰ ਸਾਹਿਬ ਨੂੰ ਕਹਿ ਰਿਹਾ ਸੀ ਮੈਂ ਕਿ ਯਾਰ ਬੜੇ ਪਰਿੰਦੇ ਦੇਖੀ ਦੇ ਨੇ ਅਤੇ ਤੁਸੀਂ ਬੜੇ ਅੱਛੇ ਪਰਿੰਦੇ ਸੰਭਾਲੇ ਨੇ ਹਾਲਾਂਕਿ ਜਦੋਂ ਤੁਸੀਂ ਆਏ ਸੀ ਮੇਰੇ ਦਿਲ 'ਚ ਆਏ ਸੀ ਕਿ ਸ਼ਾਇਦ ਕੋਈ 10-12-8-10 ਪਰਿੰਦੇ ਮੁਸ਼ਕਲ ਨਾਲ ਪਸੰਦ ਆਉਣ ਲੇਕਿਨ ਕਾਫੀ ਤਾਦਾਦ 'ਚ ਵਧੀਆ ਕਬੂਤਰ ਆ ਗਏ ਨੇ ਔਰ ਐਂਟੀਕ ਕਬੂਤਰ ਆਏ ਨੇ ਜਿਹੜੇ ਯਾਨੀ ਆਮ ਰੂਟੀਨ 'ਚ ਨਹੀਂ ਦੇਖਣ ਜਾਂਦੇ ਮਾਦੀ ਦੋਵੇਂ ਵੀ ਬੜੀ ਗੱਲ ਹੈ ਦੇਖੋ ਦੀ ਭਾਈ ਬਹੁਤ ਸ਼ਾਨਦਾਰ ਅੱਖ ਅਤੇ ਬਦਨ ਤਾਂ ਫਿਰ ਜਿਹੜਾ ਬੰਦਾ ਅੱਜ ਦੇਖ ਰਿਹਾ ਹੁੰਦਾ ਉਹਨੇ ਫੀਲ ਹੋ ਰਿਹਾ ਹੁੰਦਾ ਹਾਂ ਇਹ ਵੀ ਇੱਕ ਉਮਰ ਰਸੀ ਦਾ ਕਬੂਤਰ ਹੈ ਬਹੁਤ ਸ਼ਾਨਦਾਰ ਕਸੂਰੀ ਕਬੂਤਰ ਹੈ ਕੈਸੀ ਸ਼ਫਾਫ ਅੱਖ ਕਿਆ ਬਾਤ ਬਹੁਤ ਅੱਛੇ ਜੀ ਹਾਈ ਲੈਵਲ ਲੱਗਿਆ ਕਲਰ ਦੇਖੋ ਕਿਆ ਹੋਇਆ ਬੜਾ ਸ਼ਾਨਦਾਰ ਕਬੂਤਰ ਜੀ ਇਹ ਵੀ ਇਹ ਬਹੁਤ ਪਾਉਂਦਾ ਪਿਆ ਜੀ ਲਓ ਜੀ ਇਹ ਆਪਣੀ ਬ੍ਰਾਂਡ ਹੀ ਆ ਗਈ ਜੀ ਅੱਛਾ ਇਸ ਕਬੂਤਰ ਦੀ ਖਾਸੀਅਤ ਇਹ ਹੈ ਕਿ ਇਹ ਜਿਹੜਾ 8ਵਾਂ ਪਰ ਹੈ ਨਾ ਹਾਂਜੀ 9ਵੇਂ 10ਵੇਂ ਤੋਂ ਇੱਥੇ ਜਾ ਰਹੇ ਇਹ ਘੱਟ ਪਰਿੰਦਿਆਂ ਜਾਂਦਾ ਬਹੁਤ ਘੱਟ ਪਰਿੰਦੇ ਇੰਨੇ ਪਰਿੰਦਿਆਂ ਦਾ ਸ਼ੋਅ ਕਰਾਈਦਾ ਇਹ ਘੱਟ ਨਜ਼ਰ ਆਉਂਦਾ ਦੇਖੋ ਜੀ ਉਹਨੇ ਜੋਸਰੇ ਨੇ ਪੁਆਇੰਟ ਉਹੀ ਨੇ ਫਲਕਸ਼ੀਅਰ ਕਬੂਤਰ ਜੀ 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 ਫਲਕਸ਼ੀਅਰ ਹੀ ਹੈ ਆਪਣੇ ਕਬੂਤਰਾਂ 'ਚ ਜਿਵੇਂ ਕਬੂਤਰ ਬੜਾ ਲਾਜਵਾਬ ਕਬੂਤਰ ਹੈ ਮਾਦੀ ਦੇਖੋ ਕੈਸੀ ਦੋਵੇਂ ਦੀ ਦੇਖੋ ਧਾਗਿਆਂ ਨਾਲ ਰਬੜ ਚੜਾਈ ਉੱਤੇ ਅਤੇ ਪਰ ਬੜਾ ਆਊਟ ਕਲਾਸ ਹਾਲੇ ਝਾੜੇ ਪਈ ਹੈ ਪਰ ਖੋਲ੍ਹ ਕੇ ਦਿਖਾ ਰਿਹਾ ਤਿੰਨੇ ਪਰ ਹਾਂਜੀ ਸਾਰੇ ਪਰ ਉਹਨੇ ਦੇਖੋ 10 ਦੇ 10 ਪਰ ਇੱਕ ਦੂਜੇ ਦੇ ਨਾਲ ਇਸ ਤਰ੍ਹਾਂ ਉਹਨੇ ਅਟੈਚ ਕਰ ਦੇਣ ਔਰ ਇਸ ਵਾਈਬ੍ਰੇਟ ਕਰ ਰਹੀ ਬੜੀ ਜ਼ਿਆਦਾ ਲੋ ਜੀ ਪਿਓਰ ਬਗਲ ਪਾਟੀ ਕਬੂਤਰੀ ਜੀ ਔਰ ਜਿਸਮ ਬੜਾ ਸਮਾਰਟ ਇਹਦਾ ਬਹੁਤ ਸ਼ਾਨਦਾਰ ਸਮਾਰਟ ਮਹਿਸੂਸ ਹੋ ਜਾਂਦਾ ਜੀ ਜੀ ਲੋ ਜੀ ਹਾਂਜੀ ਸਭ ਕਾਫੀ ਦੋਸਤ ਸਲਾਮ ਕਹਿ ਰਹੇ ਸਭ ਨੂੰ ਵਾਲਿਕੁਮ ਸਲਾਮ ਅਤੇ ਦੋਸਤਾਂ ਦਾ ਬੜਾ ਸ਼ੁਕਰੀਆ ਜਿਹੜੇ ਸਾਡੇ ਨਾਲ ਲਾਈਵ ਰਹੇ ਨੇ ਅਤੇ ਮਕਸਦ ਹੈਗਾ ਕਿ ਦੇਖੋ ਥੋੜ੍ਹਾ ਜਿਹਾ ਹੱਟ ਕੇ ਕੋਈ ਪਰਿੰਦੇ ਆਉਣ ਨਾ ਅਤੇ ਉਹਦੇ 'ਚ ਸਿੱਖਣ ਨੂੰ ਮਿਲਦਾ ਇਨਸਾਨ ਨੂੰ ਅਤੇ ਖਵਾਜਾ ਅੰਮ੍ਰਿਤ ਸਾਹਿਬ ਵੀ ਮਾਸ਼ਾਅੱਲਾ ਦੇਖ ਰਹੇ ਨੇ ਖਵਾਜਾ ਸਾਹਿਬ ਕੀ ਹਾਲ ਚਾਲ ਹੈ ਤੁਹਾਡਾ ਠੀਕ ਠਾਕ ਹੋ ਸਿਹਤ ਵੀ ਠੀਕ ਹੈ ਕਰਾ ਦਿੰਦੇ ਹਾਂ ਖਵਾਜਾ ਸਾਹਿਬ ਸਾਡੇ ਬੜੇ ਅੱਛੇ ਦੋਸਤ ਨੇ ਭਾਈ ਨੇ ਖਵਾਜਾ ਅੰਮ੍ਰਿਤ ਸਾਹਿਬ ਅਤੇ ਬਾਕੀ ਸਾਰੇ ਦੋਸਤ ਜਿਹੜੇ ਦੇਖ ਰਹੇ ਨੇ ਉਹਨਾਂ ਦੀ ਮੁਹੱਬਤ ਹੈ ਪਿਆਰ ਹੈ ਅਤੇ ਮਕਸਦ ਸਿਰਫ ਥੋੜ੍ਹਾ ਜਿਹਾ ਹੀ ਹੁੰਦਾ ਕਿ ਅੱਛੇ ਪਰਿੰਦਿਆਂ ਦਾ ਸ਼ੌਕ ਕਰਾਈਏ ਤਾਂ ਕਿ ਜਿਹੜੇ ਨਾ ਇਨਸਾਨ ਦਾ ਨੌਲੇਜ ਵਧੇ ਮੈਂ ਯਾਨੀ ਕਾਫੀ ਸ਼ਹਿਰਾਂ 'ਚ ਵਿਜ਼ਿਟ ਕਰੀਦਾ ਦੇਖੀਦੇ ਨੇ ਦੋਸਤਾਂ ਦੇ ਪਰਿੰਦੇ ਆਪਣਾ ਵੀ ਇਲਮ ਵੱਧਦਾ
ਤੇ ਅਸੀਂ ਤਾਂ ਅੱਛੇ ਤੋਂ ਅੱਛਾ ਕਬੂਤਰ ਦੇਖ ਕੇ ਤੇ ਇਨਸਾਨ ਨੂੰ ਕਾਫੀ ਚੀਜ਼ਾਂ ਸਿੱਖਣ ਨੂੰ ਵੀ ਮਿਲਦੀਆਂ, ਨਵੀਂ ਤੋਂ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ। ਕੁਛ ਚੀਜ਼ ਅਗਰ ਤੁਹਾਡੀ ਤੁਸੀਂ ਮਿਸ ਕਰ ਰਹੇ ਹੋ ਨਾ, ਤੇ ਉਹ ਪਰਿੰਦਿਆਂ ਦੇ ਵਿੱਚ ਹੀ ਤੁਹਾਨੂੰ ਮਜ਼ੀਦ ਸਿੱਖਣ ਨੂੰ ਜਾਂ ਦੇਖਣ ਨੂੰ ਮਿਲਦੀ ਹੈ। ਅਤੇ ਬਾਕੀ ਇਹ ਪਰਿੰਦਾ ਹੋਰ ਬੜਾ ਅੱਛਾ ਆਇਆ, ਤੁਹਾਨੂੰ ਉਹਦਾ ਸ਼ੋਕ ਕਰਾ ਕੇ ਫਿਰ ਇਜਾਜ਼ਤ ਲੈਂਦੇ ਹਾਂ। ਇਨ ਸ਼ਾ ਅੱਲਾਹ ਤੁਹਾਨੂੰ ਦਿਖਾਉਂਦੇ ਹਾਂ ਕਬੂਤਰ। ਇੱਕ ਮੱਗਰ ਕਬੂਤਰ ਜੀ, ਸ਼ਾਨਦਾਰ ਕਬੂਤਰ ਹੈ। ਦੇਖੋ ਜੀ ਦੋਨੋਂ ਪਰਿੰਦੇ ਤਾਂ ਹੋਰ ਵੀ ਕਾਫੀ ਨੇ, ਲੇਕਿਨ ਜ਼ਰਾ ਟਾਈਮ ਸ਼ਾਰਟ ਹੈ। ਦੇਖੋ ਕਿਸੇ ਸਟੇਟ ਪਰ ਨੇ, ਇਹਦੇ ਤੀਲੀ ਪਰ ਬਹੁਤ ਸ਼ਾਨਦਾਰ ਹੈ, ਹਾਈ ਲੈਵਲ ਦਾ ਪਰ ਅੱਖ ਜੀ। ਇਸ ਤਰ੍ਹਾਂ ਦੇ 8-10 ਪਰਿੰਦੇ ਜੁੜ ਜਾਂਦੇ ਸਾਰੀ ਜ਼ਿੰਦਗੀ ਸ਼ੌਕ ਹੁੰਦਾ ਰਹਿੰਦਾ, ਕਬੂਤਰ ਮੁੱਕਦੇ ਨਹੀਂ। ਇਹਦੇ ਪੰਜੇ ਦਾ ਵੀ ਸ਼ੌਕ ਲੱਗਦਾ। ਲੋ ਜੀ ਦੋਸਤੋ, ਬਹੁਤ ਮਿਹਰਬਾਨੀ, ਸ਼ੁਕਰੀਆ ਅਤੇ ਅੱਲਾ ਹਾਫਿਜ਼ ਜੀ। ਅਸਲਾਮ ਵਾਲੇਕੁਮ।